ਲੈ ਪਾਲੀ ਧਣੀਆ ਤਾਂ ਵਧੀਆ ਹੋ ਗਿਆ ਹਨਾ ਇਸ ਵਾਰ ਹੋਰ ਬੇਬੇ ਵਧੀਆ ਚੱਲ ਸਾ ਲੈ ਉਹ ਮਹਾਰਾਣੀ ਹਲੇ ਉੱਠੀ ਨਹੀਂ ਹੈਗੀ ਤੈਨੂੰ ਪਤਾ ਤਾਂ ਹੈਗਾ ਬੇਬੇ ਸ਼ਹਿਰ ਨਾ ਇੰਨੀ ਛੇਤੀ ਕਿੱਥੇ ਉੱਠੀਆਂ ਨੇ ਹੌਲੀ ਹੌਲੀ ਉੱਠੂਗੀ ਮੈਨੂੰ ਤਾਂ ਪਹਿਲੀ ਪਤਾ ਸੀ ਵੀ ਸ਼ਹਿਰਨ ਜੇ ਲੈ ਆਂਦੀ ਇੱਥੇ ਕਿਹੜੇ ਕਮਾਂਦਰਾ ਕਰੂਗੀ ਕੋਈ ਕੰਮ ਨਹੀਂ ਕਰਕੇ ਦੇਣਾ ਫਿਰ ਹੁਣ ਬੇਬੇ ਕਰੀਏ ਕਿ ਜਦੋਂ ਉਹਨੂੰ ਸ਼ਹਿਰਨ ਦੀ ਫੋਟੋ ਪਸੰਦ ਆਈ ਹੈ ਜਾਂ ਸੰਜੋਗ ਹੀ ਲਾਲ ਹੈ ਉਹਦਾ ਉਹਦੇ ਨਾਲ ਹੋਣਾ ਹੀ ਸੀ ਕੀ ਹੋਣੇ ਸੀ ਮੈਨੂੰ ਤਾਂ ਪਤੀ ਕੰਮ ਦਾ ਤਾਂ ਹੁਣ ਡੱਕਾ ਤੋੜ ਕੇ ਰਾਜ਼ੀ ਨਹੀਂ ਹੈਗੀ बथेरा पिटी गई ट्योंगरा जी नहीं मनिया फोटो देख के कहना मैं करौनी इसे नाल कपड़े देख ला कहे जे पाए ने बेबी तो कपड़े ही नहीं सी की कपड़े ने साड़ी तो कोई नहीं पाउंदा ए कपड़े मैं तो अपने घर आ नहीं पाउंदी सी फिर ओ तेरा पेका घर सी हुण तो सौरे आ इत्थे उत्थे जी पाउंदे नाल ए जे कपड़े की खराबी है इना दे विच की खराबी है नाले होर नाले साडे हिसाब नाल चलना पऊ हुण तेनु पंजाबी सूट पा के आपदा ठीक है जी बदल लेनी बदल लेनी है नाले होर अग्गे तो ना पा के खड़ जी चल कोई ओ कड़ा हटाउंदा हुंदा जा रोटी उड़ीकी जाना गा रोटी का लिया रोटी का लिया बेटा इधर उलझी रही मेरे कमां जो चजदी हो कम ना कर लिया करा ना देबे बारह बोली चलिया कर ओ कोई गल नहीं उन्ना दी हजे उम्र है कम्मा दी उन्ना नू कोई नहीं पसंद नाल ब्याह करा लिया कोई एडा आलाहा नहीं आ गया चक के मुंह शहरी ले आए हुण होई जाओ तंग ओ तंग मुंडे जेडे मगर लग गए ओ मुंडा जा ता आप इक गल ते टिकया रहा उसे नू लेके आउणा उसे नू ओ तंग होण वाली कोई गल नहीं कोई गल नहीं उनू हजे अपने घर बारे इन्ना ज्यादा नहीं पता हौली हौली पता लग जू आपे सामू सारा कुछ नाले पाली समझाता दऊगी उनू सारा कुछ हुण तू ता आण सारी कहनी वी आण सारी सारा कुछ समझ जे हुण ਇੰਨੀ ਕੁ ਤਾਂ ਮਤ ਹੁਣ ਤੂੰ ਹੀ ਆਪ ਨੂੰ ਵੀ ਚੱਲ ਕੋਈ ਗੱਲ ਨਹੀਂ ਬੇਬੇ ਆਪਦੇ ਟਾਈਮ ਦੀਆਂ ਗੱਲਾਂ ਨਾ ਕਰਿਆ ਕਰ ਉਹ ਤੇਰੇ ਟਾਈਮ ਤੇ ਆਹ ਟਾਈਮ ਚ ਬਹੁਤ ਫਰਕ ਹੈ ਉਹੀ ਤਾਂ ਗੱਲ ਹੈ ਬੇਬੇ ਫਿਰ ਭੁਗਤੀ ਜਾ ਹੁਣ ਤਿੰਨੇ ਜਣੇ ਉਹ ਭੁਗਤਣ ਵਾਲੀ ਗੱਲ ਨਹੀਂ ਬੇਬੇ ਹੁਣ ਬੁਲਾਈ ਜਾਂਦੀ ਹੁਣ ਇਹ ਐ ਕਹਿੰਦੀ ਹੋਣੀ ਵੀ ਮੈਂ ਲਾਉਂਦੀ ਨਹੀਂ ਹੈਗੀ ਪੰਜਾਬੀ ਸੂਟ ਪਾਉਂਦੀ ਨਹੀਂ ਹਾਂ ਉਹ ਬੇਬੇ ਤੂੰ ਵੀ ਮਾੜਾ ਜਿਹਾ ਘੱਟ ਬੋਲਿਆ ਕਰ ਘੱਟ ਨਹੀਂ ਭਾਈ ਮੈਨੂੰ ਤਾਂ ਨਹੀਂ ਲੱਗਦਾ ਚੰਗਾ ਹੁਣ ਤੈਨੂੰ ਪਤੀ ਆਪਣੇ ਕੌਣ ਪਾਉਂਦਾ ਮਾਹੌਲ ਹੈਗਾ ਇਹ ਜਿਹਾ ਆਪਣੇ ਉਹ ਕੋਈ ਗੱਲ ਨਹੀਂ ਹਜੇ ਤੱਕ ਘਰੀ ਪਾਉਂਦੀ ਆ ਬਾਹਰ ਅੰਦਰ ਤਾਂ ਨਹੀਂ ਲੈ ਕੇ ਜਾਂਦੀ ਬਾਕੀ ਚਾਰ ਦਿਨਾਂ ਨੂੰ ਦੇਖ ਲਈ ਬਾਹਰ ਅੰਦਰ ਵੀ ਲੱਗ ਜੂਗੀ ਉਹ ਨਹੀਂ ਇੰਨੀ ਪਾਗਲ ਨਹੀਂ ਜੇ ਉਗਲਾ ਤੇਰੇ 44 ਦਿਨਾਂ ਨੂੰ ਬਾਹਰ ਅੰਦਰ ਵੀ ਜਾ ਕੇ ਪਾਉਣ ਲੱਗ ਜੂਗੀ ਉਹ ਬੇਬੇ ਤੈਨੂੰ ਕਹਿਣਾ ਤਾਂ ਨਾ ਫਜ਼ੂਲ ਆ ਸਾਰੀ ਗੱਲ ਨਾ ਤੂੰ ਸਮਝੇ ਨਾ ਤੇਰੀ ਸੋਚ ਸਮਝੇ ਜੇ ਹੱਥਾਂ ਚੋਂ ਨਿਕਲ ਕੇ ਸੋਨੀ ਬਿਸ਼ਰਮੀਆਂ ਦਬਾਉਣਗੀਆਂ ਇਹ ਜੇ ਮੈਂ ਨਾ ਚੰਡ ਕੇ ਰੱਖੀਆਂ ਉਹ ਬੇਬੇ ਕੱਪੜਿਆਂ ਨਾਲ ਕਿਧਰੇ ਨਹੀਂ ਕੋਈ ਹੱਥਾਂ ਚੋਂ ਨਿਕਲਦਾ ਹੈ ਪਤੀ ਆ दीदी हां कमल तू आवाज मारी मेनू दीदी मेरे ना सूट ता पा लिया तेने हुन मेरा दुपट्टा नहीं सेट आ रहा मेरे तो प्लीज इन सेट कर दा मैं क्या पता नहीं की हो गया बस हाल ऐदा करके ना ओ एवे लंदे नहीं हुंदे सिर ते लेके एवे अच्छा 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 कोई गल नहीं पता है कदे लगता नहीं ना हौली हौली देख ठीक हो गया ना हुन दे ओदे ऐदा करके ले लेगा ठीक है ठीक है चल मैं जानी है बारे बेबे हां पहले तो की कहंदी सीगी हुन दा सूट पा लिया ओ तो चुन्नी लोड नहीं सी ओरी दुपट्टा ठीक कराउन नु आवाज मारदी सी मैं चल वधिया सूट ता पा लिया सूट हां बेबे ते बाला वधिया लगदा ना सूट पाया होया सोहणा लगदा भाई पंजाबी सूट ही सोहणा लगदा हुंदा हर वक्त माड़िया गल्ला ना सोचती रहा कर मैं माड़िया गल्ला कानू सोच ले अरे पंजाबी सूट पाया कितना सोहना लगदा का ना ते बेबी चुन्नी नहीं ठीक आ रही सी मैं ता करके बुलाया सी मेनू ते ऐसी आए बुलाया भी मैं ता जीन ही नहीं लाउनी हैगी बेबी झाड़ू किथे है झाड़ू ले हां जी
अपना मां बाप सारा कुछ सिखा पढ़ा के भेजदा शहर दिया कुड़िया केड़े काम कर दिया ने अगले दे मां प्यो आप ही कर लेंदे ने हुण थोनू केड़ा पता नहीं तेरे मन मगज च नहीं पैंदी कोई गल मैं चलिया पानी खेत नूं ठीक है जिन्ना मर्जी बोली चले इहदे नाल गड़बड़ करी जाणगे सारे जणे सारा टप्पर ही नहीं मेरे ते लग्या रहिंदा फिल्म देख के आने ना उथे ना मॉल दे ना उथे जेडे अपना ओदे नाइकी वाले नहीं हैगे ना उन्होंने ना 50% ऑफ लाया होया कपड़े लगे आने पे ने शॉपिंग करके आए कहने का मतलब आ यार इस महीने दी जेडी सैलरी है ओ फूकी जाओ हैं फिर की हो गया शॉपिंग तो करनी है ना नाले वधिया ब्रांडेड ने नाले मैं ब्याह भी देखना तेरे बहाने दा मैं कपड़े कुपड़े भी खरीदू सीख नहीं फड़ा नी घरे मैं कहनी हां पाजी घरे टीवी ला के देखा नहीं आंदा भाई बाहर फिल्मा मैं सारती नहीं बेबे कदू करी जानी तैं फिर की जे अस भाग जागे भाग जागे आ जेडे इन नगरी के पैसे इथो शहर जाके कपड़े लिया हूं तू कपड़े लेके आई भाई तू भी इन कपड़े लेके आया बिंदे बिंदे कपड़े जावांगे हूं तू आप दी हिंट रखेगा साडी कानू मननी आ बेबे ऐ दी गल्लां ना कर सारे नू मैं बराबर दा रखना बराबर दा रखना नाले फिर की जी असीं भाग जांगे दा एडा की मैं पैसे गाल के आएंगा घरे नी कोई सौदा पानी आ जाऊ सौदा पानी आ जाऊ बेबे ओदी भी टेंशन छड दे हूं असीं जावांगे छड दे नाले होर चल चली अपा बस आप दी अड़ी रखूगा ता चंबल गया हुन ब्याह तो बाद आ ब्याह तो बाद चंबल गया मैं चल बैठ बेबे दी टेंशन ना लिया कर चल चंगा बेबे रोटी बना दे आंदे हुन साडे कोले भी टाइम नहीं हैगा मैं पाबी रोटी बना दे आंदे हुन ले पाली मैं मत्था मारी नहीं देनी आ जो चज दोनों जनिया रल के तुसी काम कर लो बेबे उही गल है चज दी हुंदी नाले उनु किथे आउंदे होणगे आ सारा कुछ करना ओही ओही गल्ला कहनी है ना मैं जे पिंड दी आई हुंदी नाल तेरे बराबर लग के काम तक करांदे ने ता कुछ नहीं आउंदा मैनु ता ऐसी भी चल विक्की दे ब्याह तो बाद मैनु सहारा आ जे मैनु ता डक्का सहारा नहीं हुंदा ब्याह तो बाद नाले होर सहारा केड़ा होणा सी समा दुगणा तिगणा काम वधा के धरता ओही ता गल्ल है ओ ता शहर ही नहीं लोट आउंदा रोज गंड जी बच गई लोट नहीं लोट आउंदा ले पाली ये तो हो नहीं रहा लोटे तू रोटी रुटी तो कर लेंदी फिर
ਬੇਬੇ ਰੋਟੀ ਆਪਾਂ ਹੀ ਖਾ ਲੈਣਗੇ ਆ ਕੇ ਰੋਟੀ ਉਹ ਤਾਂ ਬਾਹਰੋਂ ਖਾ ਕੇ ਆਉਗੀ ਪੀਜੇ ਪੂਜੇ ਉਹਨੂੰ ਘਰੇ ਥੋੜੀ ਰੋਟੀ ਖਾਊਗੀ ਹੁਣ ਇਹ ਕੀ ਹੁੰਦਾ ਕੀ ਅੱਗ ਸਵਾਹ ਖਾਂਦੀ ਆ ਉਹ ਬਾਹਰ ਦੀਆਂ ਸ਼ਹਿਰ ਵਾਲੇ ਖਾਂਦੇ ਹੁੰਦੇ ਆ ਬੇਬੇ ਉਹ ਐਡੀ ਸਾਰੀ ਰੋਟੀ ਜੀ ਨਹੀਂ ਉਹ ਤਾਂ ਪੈਸੇ ਗਾਲਣ ਤੇ ਆ ਫਿਰ ਇਹ ਤਾਂ ਘਰ ਖਾਊ ਆ ਸੌਦਾ ਹੋ ਰਿਹਾ ਬੇਬੇ ਖਾਊ ਆ ਤਾਂ ਸੋਚਦਾ ਨਹੀਂ ਮੇਰਾ ਪਿਛ ਥੋੜਾ ਟਾਈਮ ਤਾਂ ਹਜੇ ਹੋਇਆ ਵਿਆਹ ਤੇ ਇੰਨਾ ਖਰਚਾ ਹੋਇਆ ਉਹ ਕਰਜ਼ਾ ਨਹੀਂ ਨਾ ਉਤਰਿਆ ਵੀ ਨਹੀਂ ਹੈਗਾ ਹਲੇ ਉਹ ਕੌਣ ਤਾਰੂਗਾ ਉਹਨੂੰ ਕਿਹੜਾ ਟੈਨਸ਼ਨ ਆ ਕਾਸੇ ਦੀ ਕਾਸੇ ਦੀ ਟੈਨਸ਼ਨ ਨਹੀਂ ਉਹਨੂੰ ਤਾਂ ਲੈ ਖੋਲ ਪਾਦੀ ਗੰਡ ਜੀ ਆ ਮੈਨੂੰ ਫੜਾ ਦੇ ਗੋਲਾ ਮੈਂ ਕਰ ਹੁਣ ਕੰਮ ਤਾਂ ਕਰਨੀ ਪੈਣਗੋ ਤਾਂ ਡੱਕਾ ਤੋੜਦੀ ਨਹੀਂ ਆ ਕੇ ਪ੍ਰਧਾਨ ਪਈ ਜੂਗੀ ਵੀ ਆ ਟੀਵੀ ਕਾਤੇ ਵਾਦੇ ਲਵਾਏ ਨੇ ਜਿਹੜੇ ਬਾਹਰ ਹੀ ਦੇਖਣੇ ਹੁੰਦੇ ਨੇ ਤੁਸੀਂ ਸਮਝਣ ਵੀ ਨਾ ਬੇਬੇ ਫਿਰ ਆਪਾਂ ਤਾਂ ਪੈਸੇ ਗਾਲਦੇ ਆਪ ਵੀ ਉਹ ਮਰ ਜਾਣੇ ਕੇਬਲ ਵਾਲੇ 500 ਰੁਪਏ ਚੜੇ ਮਹੀਨਾ ਲੈ ਜਾਂਦੇ ਨੇ ਉਹਨਾਂ ਨੇ ਤਾਂ ਲੈ ਕੀ ਜਾਣਾ ਫਿਰ ਉਹ ਤਾਂ ਆਪਦੇ ਹੱਥ ਆ ਨਾ ਹੁਣ ਆਪਦੇ ਹੱਥਾਂ ਨਾਲੇ ਹੋਰ ਆਪਾਂ ਤਾਂ ਕਦੇ ਗਈਆਂ ਨਹੀਂ ਹੈਗੀਆਂ ਅੱਜ ਤੱਕ ਨਹੀਂ ਲੈ ਮੈਂ ਤਾਂ ਕਦੇ ਗਈ ਤਾਹੀਂ ਜੇ ਤੂੰ ਸੀ ਇੰਨਾ ਟਾਈਮ ਤੱਕ ਤਾਹੀਂ ਮੇਰੀ ਜ਼ਿੰਦਗੀ ਚ ਤੱਕ ਨਿਕਲ ਗਈ ਵਧੀਆ ਹੁਣ ਇਹ ਆ ਗਈ ਜੇ ਤੂੰ ਨਾ ਹੁੰਦੀ ਜੇ ਪਹਿਲੀ ਇਹ ਆ ਜਾਂਦੀ ਮੇਰੇ ਤਾਂ ਘਰ ਖੂਹ ਹੋ ਜਾਂਦਾ ਹਰੇਕ ਦੇ ਬਸ ਦੀ ਗੱਲ ਨਹੀਂ ਨਾ ਹੁੰਦੀ ਇਹੀ ਤਾਂ ਫਿਰ ਫਰਕ ਹੁੰਦਾ ਸ਼ਹਿਰ ਵਾਲੀਆਂ ਤੇ ਪਿੰਡ ਵਾਲੀਆਂ ਚ ਵੀ ਭਾਈ ਆਪਦਾ ਕੰਮ ਧੰਦਾ ਆਪਦੇ ਘਰ ਨੂੰ ਦੇਖ ਲਾ ਤੂੰ ਕੋਈ ਚੀਜ਼ ਬਣਾ ਲਾ ਜਿਹੜੇ ਆ ਗਾਲ ਦੀਆਂ ਪੈਸੇ ਵਾਧੂ ਦੇ ਚੀਜ਼ਾਂ ਕਾਹਨੂੰ ਬਣਾ ਲੈਣ ਜਰੇ ਨਹੀਂ ਜਾਂਦੇ ਪਏ ਕਰੇ ਹੀ ਪਈ ਖਰਚਾ ਹੁਣ ਹਾਂਜੀ ਬੇਬੇ ਮੈਂ ਲੈ ਆਈ ਸੂਟ ਲੈ ਕੇ ਆਈ ਆ ਸੂਟ ਲੈ ਕੇ ਆਈ ਆ ਬੇਬੇ ਤੁਹਾਡੇ ਲਈ ਮੈਂ ਹੋਰ ਕੀ ਬੇਬੇ ਆਪਣੇ ਲਈ ਤਾਂ ਕੁਛ ਲੈ ਆਈ ਕਹਿੰਦੀ ਕਾਏ ਸੀ ਕਿ ਮੈਂ ਸ਼ਾਪਿੰਗ ਕਰਕੇ ਆਉਣੀ ਆ ਕਿੱਥੇ ਮੇਰਾ ਤਾਂ ਨਵਾਂ ਨਵਾਂ ਤਾਂ ਵਿਆਹ ਹੋਇਆ ਇੰਨੇ ਸੂਟ ਨੇ ਮੇਰੇ ਕੋਲ ਤੁਹਾਡੇ ਲਈ ਲੈ ਕੇ ਆਈ ਆ ਮੈਂ ਬੇਬੇ ਦੇਖ ਲਾ ਸੂਟ ਆਪ ਦੇ ਆ ਸੂਟ ਤਾਂ ਬਲਾਈ ਸੋਹਣੇ ਲੈ ਕੇ ਆਈ ਆ ਭਾਈ ਤੇਰੀ ਪਸੰਦ ਦੀ ਸੋਹਣੀ ਆ ਚਲ ਭਾਈ ਮੈਂ ਜਾਣਾ ਅੰਦਰ ਰੈਸਟ ਕਰ ਲਈ ਆ ਦੀਦੀ ਨਾਲੇ ਮੈਨੂੰ ਬਹੁਤ ਭੁੱਖ ਲੱਗੀ ਪਈ ਆ ਪਲੀਜ਼ ਰੋਟੀ ਦੇ ਦੋਗੇ ਮੈਨੂੰ ਕੋਈ ਨਾ ਰੋਟੀ ਬਣਾ ਦਿੰਦੀ ਆ ਭਾਈ ਖਾ ਲਈ ਫਿਰ ਆ ਸੂਟ ਤੁਸੀਂ ਰੱਖ ਦੋ ਮੈਨੇ ਨਾ ਕੱਪੜੇ ਚੇਂਜ ਕਰ ਲੈਣ ਤੁਸੀਂ ਮੈਨੂੰ ਰੋਟੀ ਦੇ ਦੋਗੇ ਕੋਈ ਨਾ ਦੇ ਦੇ ਠੀਕ ਹੈ ਆਪਾਂ ਨੂੰ ਤਾਂ ਸੀ ਪਾਲੀ ਮੈਨੂੰ ਤਾਂ ਸੀ ਵੀ ਜੀਨਾ ਜੂਨਾ ਜੀਆਂ ਤੇ ਨੇ ਪੈਸੇ ਖਾ ਲਿਆ ਫਿਰ ਰੰਗ ਵੀ ਦੇ ਕਿੰਨਾ ਸੋਹਣਾ ਲੈ ਕੇ ਆਈ ਹੋਰ ਰੰਗ ਬਥੇਰੇ ਸੋਹਣੇ ਲੈ ਕੇ ਆਈ ਹੈ ਮੈਂ ਤਾਂ ਜੀ ਰੋਟੀ ਨਹੀਂ ਸੀ ਬਣਾਈ ਮੈਨੂੰ ਤਾਂ ਸੀ ਬਾਹਰੋਂ ਖਾ ਕੇ ਆਉਣਗੇ ਮੈਂ ਆਪਾਂ ਤਾਂ ਸੋਚੀ ਕੀ ਜਾਂਦੀਆਂ ਸੀ ਬਣ ਕੀ ਜਾਂਦਾ ਆਪਾਂ ਨੂੰ ਤਾਂ ਲੱਗਦਾ ਸੀ ਵੀ ਆਪਣੇ ਘਰ ਦੇ ਲਾਇਕ ਕੀ ਨਹੀਂ ਲੈ ਕੇ ਕਿੰਨੀ ਸਿਆਣੀ ਨਿਕਲੀ ਫਿਰ ਮੈਂ ਰੋਟੀ ਬਣਾਉਣੀ ਉਹਦੇ ਵਾਸਤੇ ਚੱਲ ਬਣਾ ਦੇ ਭਾਈ ਆਹੋ ਤੂੰ ਆ ਕਰ ਲੈ ਮੈਂ ਸਾਨੂੰ ਤਾਂ ਸੀ ਸਾਡਾ ਘਰ ਖੂ ਕਰੂ ਨਾਲੇ ਮੈਂ ਤਾਂ ਸੀ ਬਾਹਰੋਂ ਅੱਗ ਸਵਾ ਪੀਜਾ ਪੂਜਾ ਖਾ ਕੇ ਆਉਂਗੀ ਚੱਲ ਵਧੀਆ ਰੋਟੀ ਵੀ ਖਾ ਲੂਗੀ ਕੀ ਬਾਹਰੋਂ ਅੱਗ ਸਵਾ ਖਾਊ ਲੈ ਤਾਂ ਵਧੀਆ ਛੇਤੀ ਉਹ ਕਰ ਦਈਏ ਤਾਣਾ ਜਾਂ ਪਾ ਦਈਏ ਸਮਾਂ ਜੇ ਲੱਗ ਕੀ ਕਰ ਰਹੇ ਹੋ ਇਹ ਮੰਜਾ ਪਾਈ ਲੈਣੇ ਆਪਣੇ ਮੰਜੇ ਚ ਮੈਨੂੰ ਵੀ ਸਿਖਾ ਦਿਓ ਫਿਰ ਮੈਂ ਵੀ ਬੋਲ ਲੂੰਗੀ ਉਲਝ ਗਿਆ ਪਾ ਦੇ ਕੋਈ ਨਾ ਸਿੱਖਰੀ ਦੋਨੇ ਆਣੀਆਂ ਲੱਗੀਆਂ ਰਿਹਾ ਕਰਿਓ ਸਿਖਾ ਦਿਓ ਮੈਨੂੰ ਵੀ ਮੈਂ ਵੀ ਕਰੂੰਗੀ ਨਾਲ ਨੂੰ ਕਰ ਦਿਓ ਸਿੱਖ ਲੈ ਹੋਰ ਇਹ ਤਾਂ ਵਧੀਆ ਹੈ ਤੂੰ ਸਿੱਖ ਲਏਗੀ ਫਿਰ ਆਪਾਂ ਦੋਨੇ ਬੇਬੇ ਨੂੰ ਲੋੜ ਪਿਆ ਕਰੂਗੀ ਨਾਲ ਲੱਗਣ ਦੀ ਹੋਰ ਵੀ ਮੈਂ ਚਾਹੀਆਂ ਵੀ ਜੇ ਤੇਰਾ ਵਿੱਕੀ ਵਿਆਹ ਲੈ ਮੈਨੂੰ ਤਾਂ ਕੋਈ ਸਾਰ ਹੀ ਹੁੰਦਾ ਸਮਾਂ ਜੇ ਤੂੰ ਵੀ ਕੰਮ ਕਰ ਦਮਾ ਤੂੰ ਨਾਲ ਲੱਗੀ ਰਿਹਾ ਕਰ ਅਸੀਂ ਤੈਨੂੰ ਹੌਲੀ ਹੌਲੀ ਪਤਾ ਲੱਗ ਜੂ ਬਹਿ ਜਾ ਠੀਕ ਹੈ ਕਮਲ ਮੈਂ ਜਾਣਾ ਚੱਕੀ ਕੇ ਅੱਛਾ ਤੇ ਮੈਂ ਅੱਧਾ ਘੰਟਾ ਲੇਟ ਹੋ ਜੂ ਚੱਲ ਤੈਨੂੰ ਮੈਂ ਗੱਡੀ ਸਿਖਾ ਦੇਣਾ ਆ ਜਾ ਲੈ ਗੱਡੀ ਨੂੰ ਕੀ ਹੋਇਆ ਸਿਖਾ ਉਹਨੂੰ ਕਰਦਾ ਨੀ ਵਿਆਹ ਤੋਂ ਬਾਅਦ ਜਮੀ ਜੰਪਲ ਗਿਆ ਤਾਂ ਇਸੇ ਦੇ ਸਿਰ ਚ ਗਲੀਆਂ ਕਰੂ ਇਹਨੂੰ ਪਤਾ ਲੱਗ ਜੂ ਉਹੀ ਵਾਰਾ ਕੁੱਤੀ ਵਾਂਗੂ ਫਿਰਦੀ ਰਿਹਾ ਕਰੂ ਗੱਡੀਆਂ ਲੈ ਕੇ ਲੈ ਅੱਜ ਤੁਸੀਂ ਗੱਡੀ ਬਾਹਰ ਹੀ ਖੜਾ ਰੱਖੀ ਯਾਰ ਉਹ ਯਾਰ ਮੈਂ ਜਾਣਾ ਸੀ ਉਹਨਾਂ ਨੇ ਸਮਾਨ ਲੈ ਕੇ ਆਉਣਾ ਸੀ ਪਰ ਗੱਡੀ ਮੈਂ ਕਿਹਾ ਮੈਂ ਗੱਡੀ ਲੈ ਕੇ ਵਗ ਜੂ ਚੱਲ ਆ ਬੈਠ ਇਹ ਉਧਰ ਦੀ ਬੈਠਾ ਇੱਧਰ ਦੀ ਬੈਠ ਜਾ ਤੁਸੀਂ ਮੋੜ ਤੂੰ ਹੀ ਮੋੜ ਦੀ ਆ ਜਾ ਜਿੰਨੀ ਕਿ ਮੈਨੂੰ ਦੱਸਿਆ ਸੀ ਪਹਿਲਾਂ ਉਹਨਾਂ ਨੇ ਤਾਂ ਚੱਲ ਮੈਨੂੰ ਲੱਗ ਗਿਆ ਮੇਰੀ ਗੱਲ ਸੁਣ ਆ ਰੇਸ ਹੈ ਨੱਪ ਕੇ ਉੱਪਰ ਖਿੱਚ
ਔਖਾ ਪੀ ਲਿਆ ਕਰ ਕੱਖ ਐ ਕੀਤਾ ਬਸ ਠੀਕ ਹੈ ਹੁਣ ਬਸ ਬ੍ਰੇਕ ਹਾਂ ਠੀਕ ਹੈ ਲੈ ਫੜ ਚਾਬੀ ਐ ਚਾਬੀ ਲਾ ਇੱਥੇ ਹਾਂ ਬਸ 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 ਖੜ ਜਾ ਇੱਕ ਮਿੰਟ ਇਹਨੂੰ ਬੰਦ ਕਰ ਲਾ ਤਾਕੀ ਨੂੰ ਨਾਲੇ ਤੈਨੂੰ ਪਤਾ ਪਾਲੀ ਉਹ ਕਿਹੜਾ ਪਾਣੀ ਤੇ ਚੱਲਦੀ ਇੰਨਾ ਪੈਟਰੋਲ ਮਹਿੰਗਾ ਹੋਇਆ ਪਿਆ ਗਾ ਬੰਨੇ ਵੀ ਕਿਸੇ ਦੀ ਹੁਣ ਇਹ ਤਾਂ ਕਿਸੇ ਕੰਜਰ ਦੀ ਮੰਨਦੇ ਨੀ ਆ ਛੋਟਾ ਤਾਂ ਜਮੀ ਵਿਗੜ ਗਿਆ ਇਹ ਤਾਂ ਹੱਥੀ ਨਿਕਲ ਗਿਆ ਚਾਪਲਿਆ ਹੋਇਆ ਚੱਲ ਆਪਾਂ ਆਪਣਾ ਕੰਮ ਇਸ ਨੂੰ ਜਦੋਂ ਤੰਗ ਕੀਤਾ ਨਾ ਇਹਨੂੰ ਫੇਰ ਪਤਾ ਲੱਗੂਗਾ ਕਾਹਨੂੰ ਸੁਣਦਾ ਇਹਨੂੰ ਆਏ ਹਾਏ ਪਾਲੀ ਮੈਂ ਤਾਂ ਭੁੱਲ ਗਈ ਤੇਰੀ ਮਾਸੀ ਨੂੰ ਪੁੱਛ ਕੇ ਆਉਣਾ ਸੀ ਮੈਂ ਤਾਂ ਅੱਖਾਂ ਚੈੱਕ ਕਰਾ ਕੇ ਆਉਣੀ ਆ ਕੈਂਪ ਕਦੋਂ ਲੱਗੂਗਾ ਨਿਗਾ ਬਚਾਰੀ ਦੀ ਹੋਣੀ ਆ ਸਾਰਾ ਦਿਨ ਤਾਂ ਮੇਰੇ ਨਾਲ ਬਰੋਬਰ ਕੰਮ ਕਰਾਉਂਦੀ ਹੈ ਜੋ ਢੰਗ ਦੀ ਹੁੰਦੀ ਤਾਂ ਨਾਲ ਕਰਾ ਦੇ ਬੇਬੇ ਤਾਂ ਮਾਸੀ ਕਣੀ ਗਈ ਹੈਗੀ ਉਹ ਖਾਂਦਾ ਨਾ ਕੈਂਪ ਜਾ ਲੱਗਣਾ ਕਹਿੰਦੀ ਮੈਂ ਨਿਗਾਹ ਜੀ ਚੈੱਕ ਕਰਾ ਲੂ ਅੱਛਾ ਫਿਰ ਨਾਲ ਚਲੀ ਜਾਂਦੀ ਕਿਸੇ ਉਹ ਫਿਰ ਹੁਣ ਘਰੇ ਕੋਈ ਹੈ ਨੀ ਸੀ ਨਾਲ ਲੈ ਕੇ ਜਾਣ ਨੂੰ ਮਾੜਾ ਮੋਟਾ ਕਿਉਂਕਿ ਬੇਬੇ ਨੀ ਸਿਖਾਇਆ ਮੈਨੂੰ ਬੜਾ ਪਹਿਲਾਂ ਬਾਲਾ ਆਉਣਾ ਹੁੰਦਾ ਸੀ ਸਾਰਾ ਕੰਮ ਆਉਂਦਾ ਨਾ ਬੇਬੇ ਨੂੰ ਪੁਰਾਣੇ ਪੁਰਾਣੇ ਜੋ ਕਰੀ ਤਾਂ ਗੱਲ ਹੈ ਬੇਬੇ ਨੂੰ ਸਾਰਾ ਕੰਮ ਆਉਂਦਾ ਟੁੱਟ ਗਈ ਮੇਰੀ ਲੱਤ ਨੀ ਮੈਨੂੰ ਤਾਂ ਐਵੇਂ ਨੀ ਪਤਾ ਲੱਗਦਾ ਵੀ ਜਾਵਾਂਗੇ ਚੱਲ ਚੱਲ ਕਮਲ ਤੂੰ ਚੱਲ ਛੇਤੀ ਬੇਬੇ ਨੂੰ ਬਿਠਾ ਲਿਆ ਕਮਾਲ ਹੋ ਗਈ ਅੱਗੇ ਤਾਂ ਘਰੇ ਕਦੇ ਘਰ ਛੱਡ ਕੇ ਗਈਆਂ ਨੀ ਅੱਜ ਕਿਵੇਂ ਵਗ ਗਏ ਤੈਨੂੰ ਲੱਗਦਾ ਮੰਜਾ ਦੀਆਂ ਸਿੱਟਿਆ ਪਿਆ ਗਾ ਪਤਾ ਨੀ ਕੀ ਗੱਲ ਹੈ ਕੀ ਇਹਨਾਂ ਕੱਪੜੇ ਕੁਪੜੇ ਨਾ ਪਾਉਣ ਬਾਬੇ ਹੁਣ ਬੇਬੇ ਤੂੰ ਹੁਣ ਬੁੜੀ ਹੋ ਗਈ ਹੈ
थोड़ा ध्यान नाल चलिया कर। बिक्की नाले तू तो बाली वधिया गल कीती, इक तां जज कमल नु गड्डी ना आउंदी हुंदी ना, थोड़ा लेट हो जांदे, डॉक्टर तां जवाब दे गया ती मास पाड़ गया बेबे दी लत दी। ओ क्यों बेबे आई ना शहरी बहु काम तेरे? बे होर पुत, मैं तां कहनी आ इहे नूहां तां सब दे आउण शहरी हैं, एनू तां गड्डी चलाउणी भी नहीं सी आउंदी, शमाए लईगी तुस तां है भी नहीं सी। वधिया हो गया ना बई सखाती गड्डी तां, ओही तां गल है कोई कम तां आ गए ना अज हैं, जे ए ना आउंदी खावण किन्ना क भजण भजड़ा होणा सीगा। चल ओ दवाई दवुई दित्ती डॉक्टर ने? हां रमाल नाल दवाई दित्ती है, नाले तां मैं पानी लियोनी बेबे वास्ते। हुण दस मैनू केड़ा पता सी, लै मैं कहा किते खर्चा घर दा खर्चे ओ करूगी भी केड़ा घर बनाउण देणा। तू तां बेबे बाला बोलदी सी गड्डी ना सिखा इनू, है कदे किते जाऊगी गड्डी ते कदे किते जाऊगी, काम आई ना हो हुण। ओही तां गल है, ओ लगदा ना बेबे नूं पता है, ओ कोई जे कोई घर च कोई संद जानदा होवे ना सुख सारे ही हुंदा, कोई नुकसान नहीं हैगा। चल मैनूं माफ कर दी, मैं मेनू पता नहीं सीगा है। कोई गल नहीं बेबे जी, थोड़ी नहीं हैगी मैं, तू ही साडे इन्ने काम आ जाएगी। कोई गल नहीं, शहर इन्ने माड़े भी नहीं हुंदे हैगे, जिन्ने आपां कह कह के इन्हां नूं बना दिंदे आ, ओह सोच समझ तां इन्हां नूं भी हुंदी आ, ओह दुख सुख तां इन्हां नूं भी हुंदा, हर चीज का पता होंदा गा जे बंदा समझे। सही गल भाई, ठिकाना दास नमस्कार जी, ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਵੇਂ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਨਾਲੇ ਜਿਹੜਾ ਇਸ ਵੀਡੀਓ ਦੇ ਵਿੱਚ ਮੈਸੇਜ ਦਿੱਤਾ ਗਿਆ ਕਿ ਸਾਡੇ ਘਰੇ ਜਾਂ ਅਸੀਂ ਪੇਂਡੂ ਲਾਈਫ ਦੇ ਵਿੱਚ ਜਦੋਂ ਸ਼ਹਿਰੀ ਕੋਈ ਮਤਲਬ ਕਿ ਇੱਕ ਕੀ ਕਹਿੰਦੇ ਨੂੰਹ ਆ ਜਾਂਦੀ ਹੈ ਤੇ ਸਾਰਿਆਂ ਦੀ ਸੋਚ ਬਦਲ ਜਾਂਦੀ ਹੈ ਕਿ ਇਹ ਸ਼ਹਿਰੀ ਕੰਮ ਕਰੂ ਜਾਂ ਮਤਲਬ ਕਿ ਕਹਿ ਲਓ ਜੀਨਾ ਪਾਊਗੀ ਜਾਂ ਇਹਦੇ ਖਾਣ ਪੀਣ ਦਾ ਚਾਚਾ ਅਲੱਗ ਹੋਊਗਾ, ਕੁਛ ਵੀ ਚੀਜ਼ਾਂ ਉਹ ਚੀਜ਼ਾਂ ਨਹੀਂ ਹੁੰਦੀਆਂ ਕਿਉਂਕਿ ਉਹਨਾਂ ਦੇ ਅੰਦਰ ਵੀ ਦਿਲ ਹੁੰਦੇ ਨੇ, ਉਹ ਵੀ ਇਹ ਚੀਜ਼ਾਂ ਸਮਝ ਸਕਦੇ ਨੇ। ਤੇ ਜਿਵੇਂ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਬੇਬੇ ਤੇ ਸੱਟ ਲੱਗ ਗਈ ਤੇ ਬਾਅਦ ਚੋਂ ਨੂੰ ਹੀ ਕੰਮ ਆਈ, ਜਿਹਨਾਂ ਚੀਜ਼ਾਂ ਸਿੱਖੀਆਂ ਹੁੰਦੀਆਂ ਨੇ। ਸੋ ਥੈਂਕ ਯੂ ਸੋ ਮਚ ਜੀ, ਇਵੇਂ ਹੀ ਪਿਆਰ ਦਿੰਦੇ ਰਹੋ ਤੇ ਜਿਹੜੇ ਸਾਨੂੰ ਵਧੀਆ ਵਧੀਆ ਕਮੈਂਟ ਕਰਦੇ ਨੇ ਉਹਨਾਂ ਦੇ ਨਾਮ ਨੇ ਜੀ ਸੋਹਲ ਸ਼ਾਹ, ਸੁਦਾਮ ਖਾਨ ਭੰਨੀ, ਗੁਰਤੇਜ ਸਿੰਘ, ਵੀਰਪਾਲ ਕੌਰ ਬਾਗ, ਗਗਨਦੀਪ ਕੌਰ, ਗੁਰਵੀਰ ਸਿੱਧੂ, ਪ੍ਰਨੀਤ ਕੌਰ, ਅਜਮੇਰ, ਕਮਲ ਗਲੋਰੀਆ, ਸਾਹਿਲ ਕਾਜਲ, ਸੀਰਾ ਨੇਹਲ, ਹਰਦੀਪ ਸਿੰਘ, ਮਨਿੰਦਰ ਮਾਨ, ਤਰਸੇਮ ਸਿੰਘ ਚਾਵਲਾ, ਸੇਵਕ ਰਿਤੂ, ਲਾਭ ਢਿੱਲੋਂ, ਕਰਨੈਲ ਸਿੰਘ, ਜੋਤ ਗਿੱਲ, ਪਰਮਜੀਤ ਕੌਰ, ਲਵਪ੍ਰੀਤ ਕੌਰ, ਥੈਂਕ ਯੂ ਸੋ ਮਚ ਜੀ ਇੰਨਾ ਪਿਆਰ ਦੇਣ ਲਈ। ਜਿਹਨਾਂ ਦੇ ਨਾਮ ਇਸ ਵੀਡੀਓ ਦੇ ਵਿੱਚ ਨਹੀਂ ਆਏ ਅਸੀਂ ਅਗਲੀ ਵੀਡੀਓ ਦੇ ਵਿੱਚ ਲਾਵਾਂਗੇ, ਅਤੇ ਸਾਡੀ ਬੇਬੇ ਦੀ ਲੱਤ ਟੁੱਟੀ ਪਈ ਹੈ, ਤੁਸੀਂ ਦੱਸਿਓ ਇਲਾਜ ਕਿੱਥੋਂ ਕਰਾਈਏ ਜੀ। ਥੈਂਕ ਯੂ ਸੋ ਮਚ, ਥੈਂਕ ਯੂ।